ਤੇ ਹੋ ਸਕਦਾ ਮਹਿਮਾਨ ਟਾਈਮ ਨਾਲ ਤੁਰ ਪੈਣ ਮੌਸਮ ਖਰਾਬ ਦੀ ਵਜ੍ਹਾ ਤੋਂ। ਅੱਛਾ ਇੱਧਰ ਵੇਖ ਲਓ ਜੀ, ਇੱਧਰ ਵੇਖੋ। ਮੰਜੀ ਤੇ ਨਹੀਂ ਪੈਣਾ, ਕੱਪੜੇ ਪ੍ਰੈਸ ਹੀ ਹੋ ਗਏ ਨੇ। ਹਿਬਾ ਨੂੰ ਜ਼ਰਾ ਥੋੜ੍ਹਾ ਜਿਹਾ ਮੇਕਅਪ ਮਨਾ ਨਾ, ਹਿਬਾ ਦਾ ਮੇਕਅਪ ਮਨਾ ਨਾ। ਨਹੀਂ ਇਹ ਤੁਹਾਡੀ ਗੁੜੀਆ ਨਹੀਂ ਪੈਂਦੀ ਵਿਚਾਰ ਪਾਈ ਤੇ। ਪਾਪਾ ਨਹੀਂ ਉਠਾ ਰਹੇ ਮੇਰੇ ਬੇਟੇ ਕੋ। ਬਾਰਿਸ਼ ਬਸ ਆਈ, ਹਾਂਜੀ ਬਾਜੀ ਕਿਹੜਾ ਬਾਹਰ ਸੌਣ ਦਾ ਕੋਈ ਹਾਲ, ਕੱਪੜੇ ਗਿੱਲੇ ਹੋ ਜਾਂਦੇ ਨੇ, ਚਿਪ ਚਿਪ ਕਰਦੀ। ਉਹ ਬਾਜੀ ਫਿਰ ਦਰਦ ਤਾਂ ਹੁੰਦੀ ਹੈ ਨਾ, ਉਧਰੋਂ ਹਵਾ ਵੀ ਚੱਲੇ, ਹਵਾ ਵੀ ਲੱਗੇ ਤੇ ਉਹਦੇ ਤਰੇਲ ਵੀ ਪੈਂਦੀ ਤਾਂ ਜਿਸਮ ਟੁੱਟਦਾ ਹੈ। ਨਾਨੀ ਬੁਲਾ ਰਹੀ ਹੈ। ਭਾਵੇਂ ਕਿਹੜੇ ਘਰ ਹੀ ਡਿੱਗੇ ਆ, ਕਬੀਰ ਸਮੀਰ ਕਿੱਧਰ ਗਏ ਨੇ, ਭਾਈ ਕਿੱਥੇ ਗਏ ਨੇ, ਚਲੋ ਉਹਨਾਂ ਨੂੰ ਵੀ ਬੁਲਾ ਕੇ ਲਿਆਓ ਚੱਲੀਏ ਫਿਰ। ਉਹਦਾ ਇੱਕ ਫੋਟਾ ਉੱਤੇ ਹੁੰਦਾ ਸੀ।
ਚੱਲ ਬਲਾਕ ਲਿਆ ਭਾਈਆਂ ਨੂੰ ਚਲੋ ਕੰਘੀ ਸ਼ੰਘੀ ਫੇਰ ਲੋ ਚਲੀਏ ਉਹ ਅੰਦਰ ਕੰਘੀ ਪਈ ਹੈ ਨਾ ਬਾਸ ਲੱਗੇ ਸੀ ਐਵੇਂ ਐਵੇਂ ਕਰਨ ਨਿੱਕੀ ਸਾਨੂੰ ਦੇ ਦੇਣਾ ਤੁਸੀਂ ਇਹਨੂੰ ਰੱਖ ਲਓ ਫਿਰ ਜਾ ਰਹਿ ਲੇਗੀ ਰਹਿ ਲੇਗੀ ਇੱਥੇ ਹੈਂ ਮੇਰੇ ਨਾਲ ਕੌਣ ਜਾਏਗਾ ਫਿਰ ਮੈਂ ਤੇ ਇਹ ਬੇਟੀ ਲੈਣੀ ਨਹੀਂ ਤੇ ਇਹਦੀਆਂ ਥੱਪੜਾਂ ਵੀ ਬਕਾਇਆ ਰਹਿੰਦੀਆਂ ਨੇ ਉਹ ਵੀ ਮਾਰਨੀਆਂ ਨੇ ਅਜੇ ਬੱਚੀਆਂ ਨੇ ਜੇ ਕੋਈ ਥੋੜੀਆਂ ਅਜੇ ਥੋੜੀਆਂ ਕੁ ਥੱਪੜਾਂ ਬੱਚੀਆਂ ਤੂੰ ਮਿਲ ਜਾਣੀ ਹੁਣ ਆਹਦੇ ਤੇ ਪੈ ਤੂੰ ਮੈਂ ਜਿੱਦਾਂ ਗੇਂਦਾ ਪਈਆਂ ਇੱਥੋਂ ਦੀ ਨਹੀਂ ਕਰ ਲਈ ਉਦਣ ਗੁਜਰਾਤ ਵਾਲੇ ਖੁਸ਼ ਹੋ ਗਏ ਸੀ ਤੁਮੀ ਉਹ ਕਹਿੰਦੇ ਨੇ ਸਾਡੇ ਵਾਸਤੇ ਖਰਬੂਜ਼ੇ ਲੈ ਕੇ ਆਏ ਉਹਨਾਂ ਨੂੰ ਤਾਂ ਆਪਣੀ ਗਾਂ ਨੂੰ ਖਿਲਾਣੇ ਸੀ ਨਾ ਚਲੋ ਫਿਰ ਜਿਹੜੀ ਚੀਜ਼ ਨਾ ਹੋਵੇ ਜਿਹੜੀ ਚੀਜ਼ ਦੀ ਜ਼ਰੂਰਤ ਪੈ ਜਾਵੇ ਉਹ ਪਾਣੀ ਸਗਾ ਤਾਂ ਜਾਂਦੀ ਹੈ ਨਾ ਕੋਈ ਰਾਤੋਂ ਹੁਣ ਲੱਭਣ ਤੁਮੇ ਤਾਂ ਨਾ ਹੀ ਹੋਰ ਅੱਛਾ ਅਗਲੇ ਦਿਨ ਅਸੀਂ ਆਏ ਤਾਂ ਬਾਜਰਾ ਨਿੱਕਾ ਨਿੱਕਾ ਸੀਗਾ ਅਤੇ ਹੁਣ ਬਾਜਰਾ ਵੱਡਾ ਹੋ ਗਿਆ ਚਲੋ ਜੀ ਫਿਰ ਆਹ ਕਿਹੜੀ ਜਗ੍ਹਾ ਹੈ ਜਾ ਕੇ ਵੇਖਦੇ ਹਾਂ ਅੱਛਾ ਇਹ ਪਾਰਕ ਬਣਿਆ ਜਾਂ ਇੱਥੇ ਪਾਰਕ ਵੀ ਵਿੱਚ ਹੀ ਹੋਣਾ ਪਲਾਟਾਂ ਦੇ ਨਾ ਉਹ ਕੋਠੀ ਕੋਈ ਬਣੀ ਹਜੇ ਇਹਦੇ ਵਿੱਚ ਪੈਟਰੋਲ ਪੰਪ ਤੇ ਗੱਡੀ ਖੜੀ ਕੀਤੀ ਹੈ ਤੇ ਹੁਣ ਇਹ ਤਾਂ ਪੈਟਰੋਲ ਪਾਉਣਾ ਜੇ ਮਾਮਾ ਦੇ ਬਾਬਾ ਪਾਣੀ ਪੀਣ ਗਏ ਕਿਹੜੀ ਚੀਜ਼ ਆ ਕੀ ਦਮਣਾ ਆਪ ਹੀ ਤੇਰੇ ਪਾਪਾ ਨੂੰ ਹੁਣੀ ਆਡਾਂ ਦਾ ਚਲਾ ਲਿਆ ਤੇ ਕਿੱਡੇ ਸੋਹਣੇ ਲੱਗਦੇ ਪਏ ਵਰਕਸ਼ਾਪ ਦੇ ਦਰਸ਼ਨ ਹਾਂ ਉਹ ਚ ਐਵੇਂ ਦਾ ਛੋਟਾ ਕਹਿੰਦਾ ਹਾਂ ਤੇ ਹੁਣ ਰੋਟੀ ਉਹਨਾਂ ਵਗੈਰਾ ਕਰਾ ਲਈਏ ਨਾ ਕਿਉਂਕਿ ਬ੍ਰੇਕ ਨਹੀਂ ਸਹੀ ਕੰਮ ਕਰ ਰਹੀ ਛੁੱਟੀ ਉਹਨਾਂ ਵਗੈਰਾ ਹੋ ਜਾਏਗੀ ਸਾਰਾ ਕੁਛ ਤੇ ਫਿਰ ਜਾਣਾ ਘੰਟਾ ਕੁ ਲੱਗ ਹੀ ਜਾਣਾ ਇਹ ਪੱਖਾ ਲੱਗੇ ਆ ਦੇਖੋ ਇਹ ਬੈਂਚ ਦੇ ਉੱਤੇ ਤੁਸੀਂ ਜਨਾਬ ਬਹੁਤ ਆਰਾਮ ਨਾਲ ਇੱਥੇ ਇੱਧਰ ਬੇਟਾ ਗੱਲੇ ਨੇ ਇੱਧਰ ਤੂੰ ਇੱਧਰ ਮੇਰੇ ਇੱਧਰ ਨਾ ਖੜੇ ਹੋਵੋ ਉਹ ਗੱਲੇ ਤੁਸੀਂ ਬੈਂਚ ਤੇ ਬੈਂਚ ਤੇ ਬਹਿ ਜਾ ਉੱਧਰ ਬੈਠ ਜਾ ਇੱਧਰ ਬੈਠ ਜਾ ਬੇਟਾ ਇੱਥੇ ਕਾਲਾ ਕੁ ਲੱਗੀ ਜੇ ਪੁੱਤਰ ਹੈ ਸੋਰੀ ਮੈਲ
ਬਣਾਈ ਹੋਈ ਹੈ ਦੁਬਾਰਾ ਹੋ ਜਾਏ ਸਾਡੇ ਹਾਂ।